मोहम्मद अंबर पाकिस्तान टीम ने फास्ट बॉलर मशहूर फास्ट बॉलर उन्होंने कार मौजूदा मकान मंतिया मतलब एक पूरा पुराना मकान मंतिया सारे भेन ठीक हो मैं मेजबान मंसूर जट कुछ सारी गलां पुजो कुछ अपनी गलां बजाओ अज मौजूदा खिता पठवार रेंद्र तहसील गुजहान ग्रां हिना चंगा बंगयाल चंगा बंगयाल क्या मशहूर होया अज तुम्हें दसा चंगा बंगयाल एक जहाना एक ग्रां आ तो जनाब असा मौजूद हाँ मोहम्मद अंबर पाकिस्तान टीम ने फास्ट बॉलर मशहूर फास्ट बॉलर असा उन्होंने महल मौजूद हाँ असा उन्होंने घर भी दसा अज मोहम्मद अंबर साहब ने असा घर जे रहे हैं इतों घर तकरीबन उन्होंने बिल्कुल नाल है ए जनाब जी सा दो बच्चे मौजूद इन्होंने गल बात करने पूछने मोहम्मद अंबर साहब ने क्या लगते हो ये असं लभे इतना असला जनाब सोना गया सुभान मोहम्मद अंबर साहब ने क्या लगने हो पत्रिया चाचू अगर बस हो अजकल कुछ हैं वो इंग्लैंड अजकल तुम्हें पता मोहम्मद अंबर इंग्लैंड गए कौंटी क्रिकेट खेलने खेलने गए हैं वो कितने अरसे बाद घर मुड़ सन बड़ी दी मतलब बड़ी दी कार सन अज जिसा मोहम्मद अंबर ने कार सी मोहम्मद अंबर साहब ने कार दसा उन्होंने कमरा ही दसा जनाब तुसा क्या नाया मोहम्मद आरस मोहम्मद आरस तुसा क्या लगने मोहम्मद अंबर साहब ने कजन है कजन अगर बस तुसा इस इलाके रहने हो क्रिकेट मनने चाहने हो क्या मनने चाहने हो क्रिकेट ना बहुत शौक है जी बहुत शौक है फास्ट बॉलर अल्हम्दुलिल्लाह मोहम्मद अंबर की तकी का शौक पिया जा वैसे ही शौक सी ये मोहम्मद अंबर की तकी बहुत शौक पिया तो इस इलाके जो भी कोई ऐसा खिलाड़ी है जो क्रिकेट खेलना है उन्होंने कजन एक काम राजा टेप बॉल है स्पीड गन बॉलर है अच्छा उन्होंने नाल पनेवे जी ए मुबशर हॉट बॉल खेलने हो बिल्कुल उन्होंने बहुत तेज बॉल है उन्होंने नाल उन्होंने एक और पांच है मोहम्मद कैफ वो बैट बैट्समैन आ बिल्कुल लाते शाटा खेलना बिल्कुल तो जनाब जी वो बड़ी जी बेसन असा फिर बनाए असा मुलाकात करसा तो तुसा नाजरीन तक नहीं बिल्कुल ग्रां आ मोहम्मद अंबर साहब बिल्कुल ग्रां च रहने तो इस गांव में कहना आया मतलब महल का नाया जिनारन जिनारन इस ग्रां मतलब महल आया जिनारन आया इतना सारी तक राजा बरादरी रहनी इस इलाके रहनी है तुम तक नहीं कितना खूबसूरत ग्रां आ उन्होंने बिल्कुल एक देसी सिस्टम है एक बिल्कुल ग्राना सिस्टम है कोई मतलब इतना वी पी सिस्टम नहीं बिल्कुल एक देसी सिस्टम है हूँ उन्होंने घर जिसो उन्होंने घर दसा उन्होंने कमरा दसा तो और मैं चीज़ा दसा अजय वीडियो से बड़े मजे हूँ जुले उन्होंने कार से दसनी फिर इन शाला वीडियो से मिलने अगे ऐ जनाब तक नहीं उसो ऐ जनाब उन्होंने नाम सामना गेट गली नाजरीन असा उन्होंने बेड़ा पूजी तक नहीं उसको उन्होंने मकान मंतिया मतलब एक पूरा पुराना मकान मंतिया जैसे ग्रांच पुराने मकान होने ना उसे पुरानी यादा उन्होंने पुराना मकान तक नहीं उसके पीछे कितना खूबसूरत मकान है जिस दौर मतलब पुराने मकान होने ना ग्रांच महलियाँ उसे सिस्टम चलना लग गया मोहम्मद अंबर ने घर उस तो बाद उन्होंने इधर दसा अंदर तुम्हें दसा तो तुम बेड़ा तक सकने 2009 ना वर्ल्ड कप 20 जरा जुते सन तो मोहम्मद अंबर सो तक सकने शाद फरीद ने पीछे नाल ए पूरी पिक्चर है चैंपियन उस तो बाद तक नहीं उसको मुख्तलिफ भी सारी पिक्चर लगी उन्होंने कमरे च ए तक नहीं उसको 2009 ने 20 वर्ल्ड कप सरकार ये लेकिन ट्रैफिक नहीं है बचपन ये बचपन ये स्कूल ने टाइम नहीं ये स्कूल ने टाइम नहीं आया तक नहीं उसको 2010 नहीं आया तक नहीं उसको
उस तो बाद जनाब ए मशहूर किट 2009 नी ए 20 वर्ल्ड कप जीते सन। उस तो बाद इन्होंने फोटो ए भी चैंपियन ट्रॉफी 2017 नी मशहूर शर्ट जी ना चैंपियन ट्रॉफी जीती है ਐ ਤਾਂ ਮੈਨੂੰ ਉਸ ਤੋਂ ਬਾਅਦ ਮੈਨੂੰ ਉਸ ਹੋਇਆ ਇਹਨਾਂ ਬੈਂਟ ਜੀ ਨਾਜ਼ਰੀਨ ਅਸਾਂ ਮੁਹੰਮਦ ਅੰਬਰ ਨੇ ਘਰ ਪਹੁੰਚੀਆਂ ਹਨ ਉਹਨਾਂ ਦਾ ਇਹਦਾ ਬੜੇ ਭਾਈ ਨੇ ਮੁਹੰਮਦ ਸ਼ਰਾਜ਼ ਇਹਨਾਂ ਮੁਲਾਕਾਤ ਕਰਨੇ ਅਸਲਾਮ ਅਲੈਕਮ ਵਾਲੇਕਮ ਸਲਾਮ ਸਭ ਤੋਂ ਪਹਿਲਾਂ ਜਨਾਬ ਤੁਹਾਡੀ ਮਿਹਰਬਾਨੀ ਬੜਾ ਸ਼ੁਕਰੀਆ ਜਿਹੜਾ ਤੁਸੀਂ ਅਸਾਂ ਕਿਤਨਾ ਪਿਆਰ ਦਿੱਤਾ ਆ ਮਿਹਰਬਾਨੀ ਬਹੁਤ ਸ਼ੁਕਰੀਆ ਸਭ ਤੋਂ ਪਹਿਲਾਂ ਤੁਸੀਂ ਇਹ ਬਾਸੋ ਮੁਹੰਮਦ ਅੰਬਰ ਬਚਪਨ ਨਹੀਂ ਥਾ ਆਪਣੇ ਗ੍ਰਾਂਡ ਗੁਜ਼ਾਰਿਆ ਜਾਂ ਕੁਦਰ ਗੁਜ਼ਾਰਿਆ ਜੇ ਬਚਪਨ ਨਹੀਂ ਥਾ ਹੀ ਆਪਣੇ ਚੰਗਾ ਪੰਗਿਆਲ ਵਿੱਚ ਹੀ ਗੁਜ਼ਾਰਿਆ ਬਿਲਕੁਲ ਜੀ बड़ी टीम मतलब किस तक पहुंचे इंटरनेशनल टीम तक बड़ी टीम रावलपिंडी चो मतलब अंडर 19 पहले खड़े बिल्कुल अंडर 16 मतलब पहले शुरुआत उसने शुरू की थी ना क्रिकेट टू बेस जी है ना हलू क्लब की बिल्कुल अंडर 19 तक आया अंडर 19 जो डायरेक्ट बड़ी टीम तक गया पहले उन्होंने टेप बॉल खेली शुरू तो पहले टेप बॉल टेप तो बाद हो गए ना क्लब क्लब पिंडी क्लब जी गए जी तो उस बाद आते आते वो ऊपर जाने गए जी तो एक गल बात जिले वो टीमें सिलेक्ट हुई ना तो उसे अपनी क्या फीलिंग थी इस पूरे इलाके ने क्या कुछ हड़ताल थी जब बड़ी टीम 2009 च पहला मैच खेले 20 सारा छोटा भाई था बिल्कुल साड़ी तो फीलिंग एक मतलब है अस इस छोटे गांव च बिल्कुल मतलब अपन निकले बिल्कुल जेड़ा तस्वीर कुछ रहान ना उस मां दर्शन के वाइज चढ़ी है तस्वीर कुछ रहान ना जेड़ा पाकिस्तान टीम में खेड़ा जेड़ा इंटरनेशनल खेड़ा बिल्कुल पाकिस्तान बिल्कुल ਤੁਸਾਂ ਕਿਤਨੇ ਭਰਾ ਹੋ ਅਸਾਂ 6 ਭਰਾ ਹਾਂ 6 ਭਰਾ ਹੋ ਤਾਂ ਇਸ ਤੋਂ ਇਲਾਵਾ ਕੋਈ ਕ੍ਰਿਕਟ ਖੇਡਣਾ ਜਾਂ ਹੋਰ ਕੋਈ ਕਾਰੋਬਾਰ ਕਰ ਰਹੇ ਜਿੰਨਾ ਚੋਂ ਛੋਟਾ ਭਾਈ ਕ੍ਰਿਕਟ ਖੇਡਣਾ ਪਿਆ ਤਾਂ ਜਿੰਨਾ ਚੋਂ ਉਹਨਾਂ ਉਸ ਅਕੈਡਮੀ ਬਣਾ ਕੇ ਦੀ ਅੰਬਰ ਨੇ ਨਾ ਉਹਨਾਂ ਦਾ ਨਾਮ ਆ ਉਹਨਾਂ ਦਾ ਨਾਮ ਰਮਨ ਨਾਮ ਆ ਉਹ ਆਪੂ ਕੋਣ ਖੇਨੇ ਆਪੂ ਉਹ ਨਹੀਂ ਖੇਡਣੇ ਪਏ ਉਹ ਕੋਚਿੰਗ ਕਰਨੇ ਪਏ ਬੱਚਿਆਂ ਦੀ ਟ੍ਰੇਨ ਕਰਨੇ ਪਏ ਤਾਂ ਸਾਡੇ ਦੋ ਮਾਸ਼ਾਅੱਲਾ ਪੰਜ ਹੈਗੇ ਫਿਰ ਜਿਹੜੇ ਉਹ ਪਿਆਰ ਹੋਣੇ ਪਏ ਗਾ ਇੱਕ ਫਾਸਟ ਬਾਲਰ ਦਾ ਬਿਲਕੁਲ ਸਾਂ ਉਹ ਤਾਂ ਕਿਹਾ ਠੀਕ ਠਾਕ ਉੱਪਰ ਤੇ ਦੂਜੀ ਗੱਲ ਹੈ ਕਿ ਤੁਸੀਂ ਅੰਮੀ ਅੰਬਾ ਅਮੀਰ ਸੁਣੇ ਫੋਟ ਹੋਏ ਤਕਰੀਬਨ 3 ਸਾਲ ਦੇ ਬਿਜੀ ਗਿਆ 3 ਸਾਲ ਹੋ ਗਿਆ ਅੱਬੂ ਸਾਹਿਬ ਨੇ ਲੁੱਟਾ ਅੱਬੂ ਵਰ ਮਾਸ਼ਾਅੱਲਾ ਹੈ ਠੀਕ ਅੱਬੂ ਸੁਣੇ ਤੇ ਇਹ ਗੱਲ ਬਸੋ ਤੁਸੀਂ ਇਹ ਮਕਾਨ ਬਣਾਇਆ ਹਾਂ ਤੱਕਿਆ ਬਿਲਕੁਲ ਮਤਲਬ ਇੱਕ ਦੇਸੀ ਸਿਸਟਮ ਹੈ ਇੱਕ ਮਤਲਬ ਮਲੋ ਗਰਾਣਾ ਸਿਸਟਮ ਹੈ ਅਗਰ ਬੰਦਾ ਬਹੁਤ ਅੱਗੇ ਲਾ ਜਾਣਾ ਆ ਉਹ ਸਿਫਾਰਿਸ਼ ਇਹ ਹੋਣੀ ਹੈ ਕਿ ਅਸਾਂ ਬੜਾ ਤੋਂ ਬੜਾ ਮਕਾਨ ਬਣਾ ਅਸਾਂ ਮਤਲਬ ਬੜੇ ਨਾਲੇ ਬੰਦੇ ਆ ਤੁਸੀਂ ਆਪਣਾ ਮਕਾਨ ਤੱਕਿਆ ਉਸੇ ਤਰੀਕੇ ਬੰਦੇ ਆ ਮਤਲਬ ਪੁਰਾਣੀ ਹਾਲ ਤੱਕ ਬੰਦੇ ਆ ਇਸ ਲਈ ਹਾਲ ਵਜਾ ਗਿਆ ਇਸ ਨੇ ਬਸ ਇੱਥੇ ਚ ਇੱਕ ਅੱਲਾਹ ਤਾਲਾ ਨੇ ਇੱਕ ਸਾਡੇ ਜੀ ਪਸੰਦ ਆਏ ਮਕਾਨ ਬਿਲਕੁਲ ਜੀ ਅਸਾਂ ਬਣਾਉਣਾ ਕੀਤਾ ਸਾ ਜਿਹੜਾ ਸਭ ਤੋਂ ਮੇਨ ਚੀਜ਼ ਹੈ ਨਾ ਅਸਾਂ ਜਿਹੜਾ ਸਭ ਤੋਂ ਪਹਿਲੇ ਕੀਤਾ ਅੱਲਾਹ ਤਾਲਾ ਨੇ ਘਰ ਤਿਆਰ ਕੀਤਾ ਬਿਲਕੁਲ ਜਿਹੜੀ ਮਸਜਿਦ ਅਸਾਂ ਤਿਆਰ ਬਿਲਕੁਲ ਨਾਜ਼ਰੀਨ ਨਾਲ ਤੇ ਉਸ ਜਿਹੜੀ ਮਸਜਿਦ ਦੁਬਾਰਾ ਤਿਆਰ ਮਤਲਬ ਜ਼ੇਰ ਤਾਮੀਰ ਹੈ ਦੁਬਾਰਾ ਪਹਿਲੇ ਇਹ ਮਤਲਬ ਛੋਟੀ ਜਿਹੀ ਬੜੀ ਸੁਣ ਕਰਨੀ ਉਹ ਜੀ ਬੜੀ ਕੀਤੀ ਮਸਜਿਦ ਅਸਾਂ ਅਗ ਮੱਲੇ ਗਰਾਣੀ ਇਹ ਮਸਜਿਦ ਹੈ ਜੀ ਜੀ ਇਹ ਜਾਮੀਆ ਮਸਜਿਦ ਹੈ ਜਾਂ ਜਾਮੀਆ ਮਸਜਿਦ ਹੈ ਜਾਮੀਆ ਮਸਜਿਦ ਹੈ ਇਹ ਗੱਲ ਬਸੋ ਮੁਹੰਮਦ ਅੰਬਰ ਜਿਹੜਾ ਗ੍ਰਾਂਡ ਜਸ਼ਨੇ ਨਾ ਉਹਨਾਂ ਨੇ ਕਿਹਾ ਰੋਟੀ ਨੋੜੀ ਹੈ ਗ੍ਰਾਂਡ ਜਸ਼ਨੇ ਨੂੰ ਕੋਈ ਬਾਹਰ ਸ਼ਹਿਰ ਖੇਤਾਂ ਸ਼ਹਿਰਾਂ ਫਿਰਨੇ ਜਾਂ ਘਰ ਕਮਰੇ ਰਹਿਣੇ ਨਹੀਂ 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 ਬਾਹਰ ਇਹਨੇ ਆਪਣੀ ਫੈਮਲੀਆਂ ਵਿੱਚ ਬੈਠ ਅਸਾਂ ਉਹਨਾਂ ਦੀ ਵੀਡੀਓ ਤੱਕੀਆਂ ਮੁਖਤਲਿਫ ਕੋ ਖੂਹਾ ਬੁਝਾਣੇ ਨੂੰ ਉੱਥੇ ਵੀ ਉਹ ਜਾਣੇ ਨੂੰ ਹੋਰ ਮੁਖਤਲਿਫ ਬਾੜੀਆਂ ਆੜੀਆਂ ਫਿਰਨੇ ਉਹ ਦੇਸੀ ਮਾਹੌਲ ਲੱਗ ਜਾਣਾ ਦੇਸੀ ਮਾਹੌਲ ਬਿਲਕੁਲ ਜੀ ਤਾਂ ਉਹਨਾਂ ਨੇ ਇਸਨੇ ਕਿਹਾ ਰੋਟੀ ਨਾ ਕੋਈ ਕਿਤਨੇ ਅਰਸੇ ਬਾਅਦ ਜਿੱਲੇ ਮਤਲਬ ਮੈਚ ਗੁਜ਼ਰੇ ਨਹੀਂ ਹੋਣੇ ਮਤਲਬ ਉਹਨਾਂ ਨੇ ਕਿਹਾ ਰੋਟੀ ਹੋਣੀ ਹੈ ਜਾਂ ਈਦ ਹੋ ਗਈ ਜਾਂ ਸ਼ਬਰਾਤ ਹੋ ਗਈ ਉਸਨੇ ਵਾਲੇ ਬਸ ਅਸਲ ਵਜ੍ਹਾ ਨਾ ਈਦ ਪਰ ਅੰਬਰ ਆਸਨਾ ਸਾ ਬਿਲਕੁਲ ਇਸ ਈਦ ਤੇ ਅਮਰ ਚਲਾ ਗਿਆ ਸੀ ਇੰਗਲੈਂਡ ਬਿਲਕੁਲ ਕੌਂਟੀ ਕ੍ਰਿਕਟ ਸ਼ੁਰੂ ਹੋਈ ਕਿ ਸੀ ਉੱਥੇ ਉਧਰ ਮੈਂ ਜਾ ਗਿਆ ਸੀ ਜੀ ਉੱਥੇ ਮੈਂ ਤਾਂ ਗਿਆ ਸੀ ਤਾਂ ਜਿਹੜਾ ਕ੍ਰਿਕਟ ਖੇਡਣ ਤੇ ਚਲਾ ਗਿਆ ਸੀ ਬਿਲਕੁਲ ਹਾਂਜੀ ਤੇ ਮਤਲਬ ਹੁਣ ਅਜੇ ਐਕਸ਼ਨ ਈਦ ਹੈ ਉਸ ਈਦ ਪਰ ਜਰਾ ਇਸ ਨੂੰ ਕਾਲ ਜੀ ਮਤਲਬ ਇਦਾਂ ਕਾਰ ਕਰਨੇ ਸਾਰੀਆਂ ਇਦਾਂ ਤੇ ਆ ਕਰੇ ਕਰਨੇ ਪਾਕਿਸਤਾਨ ਵਿੱਚ ਹੋਣ ਤਾਂ ਈਦ ਫਿਰ ਇੱਥੇ ਲਾਜ਼ਮੀ ਗ੍ਰਾਂਚ ਹੋਣੀ ਈਦ ਹੋਣੀ ਹੈ ਅਗਰ ਉਹਨੇ ਮੁਲਾਕਾਤ ਕਰਨੀ ਹੈ ਤਾਂ ਕਹਿੰਦੇ ਹੋ ਇਦੀ ਮਤਲਬ ਇਦੀ ਦੇ ਦੌਰਾਨ ਮੁਲਾਕਾਤ ਕਰਨੀ ਉਸ ਤੋਂ ਪਹਿਲੇ ਉਹ ਕੱਟ ਲੱਭਣੇ ਨੇ ਜੀ ਜੀ ਅਗਰ ਕੋਈ ਉਹਨਾਂ ਬੰਦਾ ਮੁਲਾਕਾਤ ਕਰਨਾ ਉਹ ਇਦੀ ਮੁਲਾਕਾਤ ਕਰੀ ਕਿੰਨੇ ਜਾਂ ਨਹੀਂ ਇਦੀ ਬਿਲਕੁਲ ਮਤਲਬ ਉਹ ਹਿਸਾਬ ਹੀ ਨਹੀਂ ਹੈ ਇਹ ਦੱਕਣੇ ਉਸੋ ਮੁਹੰਮਦ ਅੰਬਰ ਜਿਹੜੀ ਮਸਜਿਦ ਜਿਹੜੀ ਤਾਮੀਰ ਕਰਾਈ ਰਹੇ ਨੇ ਇਹ ਸੁਣੇ ਚਾਚੂ ਇਹ ਮਸਜਿਦ ਤਾਮੀਰ ਕਰਾਈ ਰਹੇ ਜੀ ਅੱਛਾ ਇਹ ਮਤਲਬ ਕਿੰਨੇ ਅਰਸੇ ਕੰਪਲੀਟ ਹੋ ਜਾਸੀ ਬਸ ਨੇੜੇ ਲੱਗੀ ਵੀ ਹੁਣ ਜੀ ਬੜੀ ਤੱਕ ਹੋ ਜਾਏਗੀ ਬੜੀ ਤੱਕ ਹੋ ਜਾਸੀ ਜੀ ਠੀਕ
ਤਾਂ ਉਸ ਤੋਂ ਬਾਅਦ ਜਿਹੜਾ ਇਹ ਗਰਾਉਂਡ ਬੁਣਿਆ ਇੱਥੇ ਖੇਡੇ ਹੋਣੇ ਨੇ ਜੀ ਇੱਥੇ ਉਹ ਕ੍ਰਿਕਟ ਖੇਡੇ ਹੋਣੇ ਨੇ ਤਾਂ ਜਿਲ੍ਹਾ ਗਰਾਉਂਡ ਦੇ ਛਨੇ ਮੈਚ ਨਹੀਂ ਥਾ ਉਹ ਜੀ ਕਿਤਨੇ ਅਰਸੇ ਬਾਅਦ ਵਾਪਸ ਇਸ ਨੂੰ ਬੜੀ ਈਦ ਮੇ ਆਏਗੇ ਪੱਕੀ ਗੱਲ ਹੈ ਇਹ ਮਸਜਿਦ ਮੁਹੰਮਦ ਅਮਰ ਸਾਹਿਬ ਤਿਆਰ ਕਰੇ ਰਹੇ ਨੇ ਇਹ ਤੱਕ ਨਹੀਂ ਉਸ ਜਨਾਬ ਜੇ ਮੁਹੰਮਦ ਅਮਰ ਮਸਜਿਦ ਤਾਮੀਰ ਕਰੇ ਰਹੇ ਨੇ ਵਾਹ ਜੀ ਵਾਹ ਇਹ ਤੱਕ ਨਹੀਂ ਉਸੋ ਤਾਂ ਤੁਸੀਂ ਅੰਦਰ ਜੁੜਨੇ ਆ ਕਿਤਨੀ ਖੂਬਸੂਰਤ ਮਸਜਿਦ ਤਿਆਰ ਕਰੀ ਰਹੇ ਨੇ ਇਹ ਤੱਕ ਨਹੀਂ ਉਸੋ ਜਨਾਬ ਅੱਛਾ ਇਹ ਮਸਜਿਦ ਤਿਆਰ ਜਿਹੜੀ ਮਤਲਬ ਕਰੇ ਰਹੇ ਨੇ ਤਕਰੀਬਨ ਮੁਕੰਮਲ ਹੋ ਹੀ ਗਈ ਹੈ ਤਕਰੀਬਨ ਹੁਣ ਜੀ ਮੁਕੰਮਲ ਤਾਂ ਹੋਈ ਹੈ ਜਾਂ ਕੰਮ ਛੋਟਾ ਮੋਟਾ ਰਹਿਣਾ ਜੀ ਬਿਲਕੁਲ ਜੀ ਹਾਂ ਅੰਦਰੋਂ ਤਕਰੀਬਨ ਮੁਕੰਮਲ ਹੋ ਗਿਆ ਬਾਹਰ ਛੋਟਾ ਮੋਟਾ ਕੰਮ ਰਹਿਣਾ ਲੱਗ ਗਿਆ ਅੰਦਰ ਵੀ ਹੈਗਾ ਸ਼ੀਸ਼ੇ ਦੇ ਉੱਤੇ ਗ੍ਰਿਲ ਇਸ ਨੇ ਜੋ ਕਾਰਪਟ ਦੇ ਕੇ ਬਿਲਕੁਲ ਇਹ ਟੋਟਲ ਮੁਹੰਮਦ ਅੰਬਰ ਖੁਦ ਤਿਆਰ ਕਰੇ ਰਹੇ ਜੀ ਮੁਹੰਮਦ ਹਾਂ ਸ਼ਿਰਾਜ਼ ਭਾਈ ਤੁਸੀਂ ਹੁਣ ਸਾਈਂ ਕੁਦ ਜੁਲਿਆ ਬਿਲਕੁਲ ਬਿਲਕੁਲ ਜਨਾਬ ਅਸਾਂ ਇਹ ਵੀਡੀਓ ਹੀ ਤੱਕੀ ਹੈ ਇੱਥੇ ਬੜੇ ਆਵਾਮ ਗੱਠੀ ਹੋਈ ਹੋਣੀ ਹੈ ਨਾਲ ਤੱਕਣੀ ਉਸ ਵਾਰ ਇੱਥੇ ਮੁਹੰਮਦ ਅਮਰ ਸਾਹਿਬ ਇਹ ਨਵੀਂ ਬਣਾਈ ਨਾ ਕੋਈ ਪੁਰਾਣੀ ਹੈ ਠੀਕ ਬਿਲਕੁਲ ਜਨਾਬ ਇਹ ਤੱਕਣੀ ਉਸ ਜਨਾਬ ਗਰਾਉਂਡ ਪੂਰਾ ਮਾਹੌਲ ਇੱਕ ਜਨਾਬ ਜੀ ਇੱਥੇ ਬਿਲਕੁਲ ਜਨਾਬ ਇਹ ਅੰਮ੍ਰਿਤ ਸਾਹਿਬ ਨੇ ਛੋਟੇ ਪਤਰੀਏ ਨੇ ਤਾਂ ਇੱਥੇ ਤੁਸੀਂ ਵੀ ਖੇਡਦੇ ਹੋ ਕੋਣੀ ਖੇਡਦੇ ਹੋ ਇਹ ਤਾਂ ਕੋਈ ਜੀ ਵੀਡੀਓ ਤਿਆਰ ਕੀਤੀ ਗਈ ਹੈ ਮੁਹੰਮਦ ਅੰਮ੍ਰਿਤ ਸਾਹਿਬ ਕਰਾਈਏ ਜਾਂ ਔਰੰਗਜ਼ੇਬ ਕਰਾਈਏ ਅੱਛਾ ਚੁੱਕ ਰਹੀ ਹੈ ਜੀ ਨਾਜ਼ਰੀਨ ਅਸਾਂ ਉਹ ਜਗ੍ਹਾ ਪੁੱਛੇ ਹਾਂ ਜਗ੍ਹਾ ਮੁਹੰਮਦ ਅੰਬਰ ਅਤੇ ਬਾਲ ਖੇਡਣੇ ਨੇ ਅੱਜ ਤੋਂ ਤੱਕ ਨਹੀਂ ਉਹ ਸੋ ਇਹ ਪਿੱਚ ਬਣਾਈ ਹੈ ਉਹਨਾਂ ਸਿਫਤੀ ਪਿੱਚ ਬਣਾਈ ਹੈ ਅਸਾਂ ਖੁਦ ਨਹੀਂ ਤੱਕਿਆ ਇੱਥੇ ਟਿਕ ਟਾਕ ਪਰ ਵੀਡੀਓ ਜੀ ਲਾਈਆਂ ਉੱਥੇ ਮੈਚ ਖੇਡਣੇ ਹੋਏ ਇੱਥੇ ਅਵਾਮ ਇਕੱਠੀ ਹੋਈ ਨਹੀਂ ਹੈ ਇਹ ਗੱਲ ਬਸ ਉਹ ਇੱਥੇ ਅਵਾਮ ਜੀ ਇਕੱਠੀ ਕੋਈ ਮੈਚ ਕਰਾਉਣੇ ਹੋ ਜਾਂ ਵੈਸੇ ਹੀ ਸਕੂਲ ਮੈਚ ਖੇਡਣੇ ਇੱਥੇ ਮੈਚ ਕਰਾਉਣੇ ਤਾਂ ਉਸ ਤੋਂ ਬਾਅਦ ਜਨਾਬ ਭਾਈ ਸ਼ਿਰਾਜ਼ ਮੌਜੂਦ ਹਨ ਇਹਨਾਂ ਨੇ ਗੱਲਬਾਤ ਕਰਨੇ ਹੋ ਤਾਂ ਇਹ ਗੱਲ ਬਸ ਉਹ ਤੁਸੀਂ ਕੋਈ ਮੈਚ ਨਾਲ ਖੇਡਣੇ ਹੋ ਜਾਂ ਸ਼ਿਕੁਲ ਮਿਲਾ ਖੇਡ ਤੱਕਣੇ ਹੋ ਨਹੀਂ ਨਹੀਂ ਖਾਲੀ ਤੱਕੜੇ ਹਾਲੇ ਹਾਂ ਤੁਸੀਂ ਨਹੀਂ ਸ਼ੌਂਕ ਪੈਦਾ ਹੀ ਮੈਚ ਨਹੀਂ ਨਹੀਂ ਮੈਂ ਸ਼ੁਰੂ ਚ ਬੋਲਾ ਖੜਿਆ ਐਵੇਂ ਕਿਉਂ ਮੈਂ ਅੱਛਾ ਇਹ ਗੱਲ ਬਸ ਉਹ ਬਚਪਨ ਨਾਲ ਇਹ ਗਰਾਊਂਡ ਹੈ ਜਾਂ ਇਸ ਤੋਂ ਇਲਾਵਾ ਹੀ ਕੋਈ ਹਾਂ ਸੀ ਹੁਣ ਇਹ ਬਚਪਨ ਨਾਲ ਜਿਹੜਾ ਅਸਾਂ ਗਰਾਊਂਡ ਹੈ ਨਾ ਉਹ ਉੱਪਰ ਜਿਹੜਾ ਡਿਗਰੀ ਕਾਲਜ ਇਸ ਟਾਈਮ ਪੀ ਟੀ ਆਈ ਵਾਲੇ ਬਣਵਾਉਣੇ ਸੀ ਬਿਲਕੁਲ ਹਾਂਜੀ ਮਤਲਬ ਕਾਲਜ ਸ਼ੁਰੂ ਕਰੀ ਕਿੰਨਾ ਨੇ ਜੀ ਡਿਗਰੀ ਸਰਕਾਰੀ ਜੀ ਸਰਕਾਰੀ ਜ਼ਮੀਨ ਹੈ ਪਹਿਲੇ ਸਕੂਲ ਸਾਹਿਬ ਬੱਚੀਆਂ ਨਾ ਤਾਂ ਹੁਣ ਡਿਗਰੀ ਕਾਲਜ ਉਸ ਜਗ੍ਹਾ ਤਿਆਰ ਹੋਣਾ ਪਿਆ ਚੰਗਾ ਪਗਿਆਲ ਜੀ ਬਿਲਕੁਲ ਜੀ ਜਨਾਬ ਉੱਥੇ ਆਉਣੇ ਲੱਗੇ ਵੇ ਪੁਰਾਣਾ ਗਰਾਊਂਡ ਸੀ ਸਰਕਾਰੀ ਜਗ੍ਹਾ ਸੀ ਉੱਥੇ ਡਿਗਰੀ ਕਾਲਜ ਤਿਆਰ ਹੋਣਾ ਲੱਗੇ ਆ ਤਾਂ ਹੁਣ ਤੱਕ ਨਹੀਂ ਉਸ ਪੂਰਾ ਇੱਕ ਦੇਸੀ ਮਾਹੌਲ ਹੈ ਖੇਤਾਂ 'ਚ ਮਤਲਬ ਸਿਸਟਮ ਹੈ ਇਹ ਗੱਲ ਬਸ ਉੱਥੋਂ ਇੱਥੇ ਕਿਹਾ ਕੋਈ ਗੰਨ ਬਣਾਉਣੇ ਉਸ ਤੋਂ ਇਲਾਵਾ ਹੀ ਕੋਈ ਚੀਜ਼ ਆਣੀ ਉਹ ਅੱਛਾ ਗੱਲ ਹੁੰਦੀ ਸਿਰਫ ਗੰਨ ਜੀ ਬਾਕੀ ਸ਼ੱਕ ਹੋਣੀ ਨਹੀਂ ਨਹੀਂ ਖਾਲੀ ਗੱਲ ਤਾਂ ਉਸ ਤੋਂ ਇਲਾਵਾ ਇੱਥੋਂ ਕੋਈ ਮੰਜੀ ਮਾਲ ਬੱਕਰੀਆਂ ਸ਼ੀਆਂ ਕੋਈ ਰੱਖੀ ਰੱਖੀਆਂ ਕੋਈ ਸ਼ੁਰੂ ਤੋਂ ਪਹਿਲੇ ਸਾਡੇ ਦਾਦਾ ਜੀ ਨਾ ਦੰਦ ਰੱਖੀ ਰੱਖੇ ਬਿਲਕੁਲ ਕੋਈ ਗਾਈਆਂ ਸ਼ੀਆਂ ਰੱਖੀ ਰੱਖੀਆਂ ਬਿਲਕੁਲ ਜਦੋਂ ਦਾਦਾ ਜੀ ਯਾਰ ਗਏ ਤਾਂ ਜ਼ਰਾ ਫਿਰ ਉਹ ਸਿਸਟਮ ਰਿਹਾ ਫਿਰ ਉਹ ਸਿਸਟਮ ਨਹੀਂ ਰਿਹਾ ਇੱਥੇ ਪੂਰੇ ਇਲਾਕੇ 'ਚ ਕਿਹੜੀ ਬਰਾਦਰੀ ਰਹਿਣੀ ਆਪਣੇ ਮਹੱਲੇ 'ਚ ਰਾਜਪੂਤ ਰਾਜਪੂਤ ਮਤਲਬ ਪੂਰੇ ਇਸ ਇਲਾਕੇ 'ਚ ਮਤਲਬ ਇਹਨਾਂ ਗ੍ਰਾਮ ਮੰਤੇ ਆ ਤੁਸੀਂ ਚੰਗਾ ਬੰਗਿਆਲ ਆਉਣੇ ਤੁਸੀਂ ਇਲਾਕੇ ਕੀ ਵੈਸੇ ਤੁਸੀਂ ਮੱਲੇ ਕੀ ਆਉਣੇ ਜਿਡਾਰਨ ਜਨਾਬ ਆਪਣੇ ਮੇਰੇ ਇਲਾਕੇ ਨੇ ਆਪਣੇ ਮੇਰੇ ਨਾਂ ਹੀ ਹੋਣੇ ਨੇ ਜੀ ਜੀ ਬਿਲਕੁਲ ਇਹ ਉਹਨਾਂ ਦੀ ਗਲੀ ਜਨਾਬ ਜਿਸ ਉਹਨਾਂ ਬਚਪਨ ਨੂੰ ਗੁਜ਼ਾਰਿਆ ਇਹ ਸ਼ੁਰੂ ਤੋਂ ਗਲੀਆਂ ਰਹੀਆਂ ਜਾਂ ਬਾਅਦ 'ਚ ਬਣੀਆਂ ਨੇ ਇਹ ਸਿਸਟਮ ਸਾਰਾ ਨਹੀਂ ਜੀ ਗਲੀਆਂ ਸ਼ੁਰੂ ਤੋਂ ਬਿਲਕੁਲ ਹੁਣ ਜਨਾਬ ਜੀ ਅਸਾਂ ਜਾ ਸਕਾਂ ਕਬਰਸਤਾਨ 'ਚ ਜਿੱਥੇ ਮੁਹੰਮਦ ਅਮਰ ਸਾਹਿਬ ਨੀ ਅੰਮੀ ਨੀ ਕਬਰ ਹੈ ਸ਼ਿਰਾਜ਼ ਭਾਈ ਇਹ ਸੋਹਣਾ ਕਬਰਸਤਾਨ ਹੈ ਜੀ ਇਹ ਸਾਡਾ ਕਬਰਸਤਾਨ ਸੋਹਣੇ ਖਾਨਦਾਨ ਹੈ ਕੌਣ ਕੌਣ ਬੰਦਾ ਇੱਥੇ ਦੱਬਿਆ ਸਾਡੇ ਦਾਦਾ ਜੀ ਯਾਰ ਬਿਲਕੁਲ ਦਾਦੀ ਜੀ ਯਾਰ ਬਿਲਕੁਲ ਮਤਲਬ ਫਿਰ ਮਾੜੀ ਛੋਟੀ ਸਿਸਟਰ ਵੀ ਹੈ ਅੱਛਾ ਇੱਥੇ ਇਹ ਸੋਹਣੇ ਗ੍ਰਹਿਣ ਕਬਰਸਤਾਨ ਹੈ ਜਾਂ ਹਾਲੀ ਆਪਣੇ ਸਾਡੇ ਇਹ ਸਾਡੇ ਗ੍ਰਹਿਣ ਆਇਆ ਬਿਲਕੁਲ ਜਿਹੜਾ ਸਾਡਾ ਖਾਨਦਾਨ ਮਤਲਬ ਹੈ ਅੱਜ ਤੱਕ ਨਹੀਂ ਉਸ ਤੋਂ ਮੁਹੰਮਦ ਅਮਰ ਸਾਹਿਬ ਔਰ ਕਬਰਸਤਾਨ ਜਿੱਥੇ ਉਹਨਾਂ ਨੇ ਅੰਮੀ ਔਰ ਦਾਦਾ ਇੱਥੇ ਦੱਬੇ ਵੀ ਨੇ ਹੁਣ ਤੱਕ ਨੇ ਉਹਨਾਂ ਨੇ ਕਬਰ ਮਿਸ਼ਕ ਹੈ ਉਹ ਆਖਰ ਪਰ ਉਹ ਪਰ ਇਹ ਕਬਰ ਨਸੀਮ ਅੱਜ ਤੱਕ ਨਹੀਂ ਜਨਾਬ ਉਸ ਤੋਂ ਮੁਹੰਮਦ ਅਮਰ ਨੇ ਅੰਮੀ ਨੇ ਕਬਰ ਤਕਰੀਬਨ 3 ਸਾਲ ਹੋਏ ਕਿ ਉਹਨਾਂ ਕੀ ਫੋਤ ਹੋਏ ਤਕਰੀਬਨ ਕਬਰ ਮੁਬਾਰਕ
जनाब बोका भरन गया बोका सकड़िया बाहर मंसूर जट नहीं है पुरानी याद है ठंडा पानी बहुत ठंडा पानी है ये पुरानी याद है एक पानी पीने पियो ਇਹ ਉਹ ਡੱਬਾ ਵਾ ਜਿਸ ਨਾਲ ਅੰਮ੍ਰਿਤ ਸਾਹਿਬ ਵੀ ਪਾਣੀ ਪੀਣੇ ਰਹੇ ਉਹ ਡੱਬਾ ਹੈ ਜੀ ਜੀ ਇਹ ਉਹ ਡੱਬਾ ਜਿਸ ਮਹਮਨ ਅੰਮ੍ਰਿਤ ਸਾਹਿਬ ਕੱਢਣੇ ਹੋਣੇ ਬਾਅਦ ਇੱਕ ਸ਼ੁਭ ਲਾਇਆ ਹੋਣਾ ਨੇ ਲੋਟਾ ਲੋਟਾ ਇਸ ਦਾ ਕੀ ਮਤਲਬ ਲੋਟਾ ਲੋਟਾ ਤੁਸੀਂ ਆਣੇ ਸਰ ਓਏ ਇੱਕ ਸਾੜੇ ਗਏ ਨੇ ਬੰਦਾ ਅੱਛਾ ਇਹ ਵੀ ਸ਼ੁਭ ਮਿਲਿਆ ਜੀ ਸ਼ੁਭ ਸ਼ੁਭ ਮਿਲ ਗਿਆ ਸਰ ਇਹ ਵੀ ਤਾਂ ਮੈਚ ਕਰਨੇ ਹੋਣੇ ਸੀ ਆ ਤੋ ਸਾ ਸ਼ੁਭ ਤੁਹਾਡਾ ਲੋਟਾ ਲੋਟਾ ਮਤਲਬ ਰਮਜ਼ਾਨ ਇਹ ਛੀ ਗਰਮੀ ਹੋਣੀ ਸੀ ਤਾਂ ਨਾਣੇ ਹੋਣੇ ਸੀ ਉਹ ਲਿਆ ਸੀ ਸ਼ੁਭ ਮਿਲਾ ਲਿਆ ਸੀ ਲੋਟਾ ਲੋਟਾ ਨੇ ਸਰ ਤਾਂ ਜਨਾਬ ਇਹ ਮਹਮਦ ਹਰ ਸਾਹਿਬ ਇਹ ਵੀ ਇਨਸ਼ਾਅੱਲਾ ਅਸ਼ਨ ਹੈ ਚ ਫਾਸਟ ਬਾਲਰ ਬਣ ਸਕ ਤੂੰ ਨਾ ਸਟਾਈਲ ਕੇ ਬੋਲਿੰਗ ਕਰਾਣੇ ਨਾ ਕੋਈ ਸਪਿਨ ਕਰਾਣੇ ਹੋ ਤੁਸਾਂ ਜਨਾਬ ਅਸਾ ਮੈਂ ਫਾਸਟ ਬਾਲਰ ਕਿਹੜਾ ਸਟਾਈਲ ਮਾਰਨੇ ਦੱਸੋ ਜਨਾਬ ਇਹ ਹੈ ਇਹ ਹੈ ਮਹਮਦ ਰਸਲ ਮਾਰੀ ਇੱਕ ਇਹ ਨਾਜ਼ਰੀਨ ਮਹਮਦ ਅੰਬਰ ਨਾ ਗ੍ਰਾਂ ਤੋਂ ਤੱਕਣੇ ਉਸੋ ਬਿਲਕੁਲ ਇੱਕ ਸਾਦਾ ਗ੍ਰਾਂ ਆ ਬਿਲਕੁਲ ਇੱਕ ਮਤਲਬ ਦੇਸੀ ਪੂਰਾ ਸਿਸਟਮ ਹੈ ਤੱਕਣੇ ਨਾ ਉਸੋ ਬਿਲਕੁਲ ਜਨਾਬ ਹੈ ਤੱਕਣੇ ਉਸੋ बिल्कुल खेत बनते हुए तकने जहाँ बसो इतना उन्हें सारी जिंदगी अपनी गुजारी है इस ग्रां जी नाजरीन अज मोहम्मद आमबर ने कार दसिया पता पाकिस्तान क्रिकेट ने बड़े मशहूर फास्ट बॉलर बड़े मशहूर खिलाड़ी ने देसी मोल से दसिया उन्होंने घर दसिया बिल्कुल एक सादा उन्होंने कार है इतना ग्रां च उम्मीद करने अजय वीडियो लगी उसी बड़ी सोहनी इंशाला इस अगे ईदी पर तो उन्होंने मुलाकात कर सा बड़ी दी पर इस उन्होंने मुलाकात कर सा उन्होंने वीडियो बना सा मोहम्मद अंबर इस अपने कार ईदी पर तो उन्होंने इतने मुलाकात कर सा और उन्होंने इतने भी क्रिकेट मैच भी खेल सा जिंदगी फा की जल्द एक न्यू वीडियो में मुलाकात कर सा ठीक है अल्लाह सुनने वाले